किसी के सामने कब लाजवाब होता है। इधर सुनो जी, किसी के सामने कब लाजवाब होता है। साईं जी तशरीफ रखो जी, आओ। ओ साईयां कोले रज साई आए होंदे, असी सिर्फ तुहाडे नाल नहीं है, अभी होर भी साईयां ने अल्लाह दे। हाँ जी, किसी के सामने कब लाजवाब होता है। अली के मानने वाला नवाब होता है। अली का नाम सुनकर मोमन का दिल मचलता है। हराम जादे का चेहरा खराब होता है। तो दावत खिताब दे रहे हैं मेरे वाजिबुल एहतराम इज्जत माब जनाब ज़ाकिर अहले बैत ग़ुलाम अब्बास खोखर ए ज़िक्र मोहम्मद वाले मोहम्मद बयान फरमान दे बानी मजलस अगे अपील है कि जितने अंदर बैठे ने बंदे या गली च ने उन्होंने बारगाह के अंदर भेजन। सलवात उच्चे आवाज ना पढ़ो, अल्लाह हुमा दरूद बर मोहम्मद वाले मोहम्मद, अल्लाहुम्मा सल्ले अला मोहम्मद व आले मोहम्मद। इल्तमास दुआ बिस्मिल्लाहिर रहमानिर रहीम। अल्लाहुम्मा कुल वली गल हुज्जत इब्न अल हसन अलैहि सलाम सलवातुका अलैहि व अला आबाईही फी हाज़िहि सआत व फी कुल सआ मिन सआदिल लैल वन नहार वलियम व हाफिज़म व क़ाइदम वनासिरम व दलीलम व ऐना हत्ता तुस्कनहु अर्दक तौअन व तुमत्तिअहु फ़ीहा तवीला। या रब मुहम्मद व आले मुहम्मद सल्ले अला मुहम्मद व आले मुहम्मद व अज्जिल फ़रजा आले मुहम्मद। या रहमान या रहीम या करीम या अज़ीम या ज़ल जलाल वल इकराम या सरी रज़ा या सत्तारुल उयूब या गफ्फारुल ज़ुनूब या मालिकुल मुल्क मौला सदा तो मोमिनीन दी इस बज़म सजाई नू मालिक शर्फ़े कबूलियत अता फरमा। जितने मोमिन दूर दराज तो सफ़र करके जाए मजलिस ते आ गए, मालिक सारियां दा कदम कदम इबादत शुमार फरमा। मेरे मौला हुसैन दा दरबार है, मेरा करीम अल्लाह इथावन वाले हर मोमिन दे दिल दियां मुरादां पूरियां फरमा। बे रिज़्क़ियां नू रिज़्क़ अता फरमा, बे औलादन औलादे नरीना अता फरमा, बेगुनाह कैदियां नू रिहाई अता फरमा, परेशान हालां दियां परेशानियां दूर फरमा। मेरा करीम अल्लाह जड़े आमीन नहीं आख सकदे उन्हां नू आमीन आखण दी तौफीक अता फरमा। मेरे आका मेरे मौला मुहम्मद वाले मुहम्मद दा वस्ता, सखी हुसैन दे सोहणे पुत्रां दा वस्ता ही, जितने हथ दुआ वास्ते बुलंद ने इन्हां उठे हथां नू कयामत ताईं किसे कमीने दा मोहताज न करी। हर मातमी अदादार नू इज़्ज़त वाली ज़िंदगी अता फरमा। मेरा करीम अल्लाह मज़लूम करबला दा वस्ता, करबला दे उस अजीम मुजाहिद दी अजीम कुरबानी दा सदका, जेड़ा तीर खा के भी रोया नहीं मुस्कुराया, शहज़ादे अली असगर अलैहिस्सलाम दी शहादत दा सदका, बाबा शेरी शाह नू मालिक औलाद नरीना अता फरमा। मालिक इफ्तिखार हुसैन शाह साहब नू सेहत कुली अता फरमा। बानियान दे तमाम मरहूमीन दी बख्शिश ओ मगफरत फरमा। मेरा करीम अल्लाह मेरे वारिस ज़मन इमाम दा ज़हूर जल्द फरमा। असां अपनी अखां नाल अपने दौर दे मुहम्मद दी ज़ियारत कर लवीए। दुआवां दी कबूलियत वास्ते मिल के सलवात पढ़ दियो। अल्लाहुम्मा हज़रत मोहतरम, बहुत प्यारी बारगाह, बहुत प्यारा माहौल, सखी हुसैन लजपाल तुहानू वस्तियां फर रखे और साईं मंजूर साहब दी मालिक तौफीकाते खैर इजाफा फरमावे।
ਉਹਨਾਂ ਬੰਦਿਆਂ ਨੂੰ ਮਾਲਿਕ ਕਿਸੇ ਦਾ ਮੁਹਤਾਜ ਨਾ ਕਰੇ, ਜਿਨ੍ਹਾਂ ਸਾਰਿਆਂ ਮਿਲ ਕੇ ਅਜ਼ੀਮ ਲਜਪਾਲਾਂ ਦੀ ਅਜ਼ੀਮ ਔਰ ਸੋਹਣੀ ਬਾਰਗਾਹ ਤਾਮੀਰ ਕੀਤੀ। ਮੇਰਾ ਖਾਲਿਕ ਤੁਹਾਨੂੰ ਸਾਰਿਆਂ ਨੂੰ ਆਬਾਦ ਔਰ ਸਲਾਮਤ ਰੱਖੇ। ਵਕਤ ਮੁਖਤਸਰ ਰਹੇ, ਅਗਰ ਤੁਹਾਡੀ ਇਜਾਜ਼ਤ ਹੋਵੇ ਮੈਂ ਡਿਊਟੀ ਸ਼ੁਰੂ ਕਰ ਦੇਵਾਂ ਜੀ। ਮੈਂ ਪਿਆਦਾ ਸੁਣੋ ਸੁਣੋ ਯੇ ਕੈਸਾ ਖਾਨ ਵਾਦਾ ਹੈ, ਤੁਸੀਂ ਬੋਲੋਗੇ ਤਾਂ ਵੀ ਮੈਂ ਆਪਣਾ ਟਾਈਮ ਪੜ ਜਾਣਾ ਹੈ, ਅਗਰ ਖਾਮੋਸ਼ ਰਹਿ ਕੇ ਸੁਣੋਗੇ ਤਾਂ ਵੀ ਆਪਣਾ ਟਾਈਮ ਪੜ ਜਾਣਾ ਹੈ। ਲੇਕਿਨ ਇੱਕ ਗੱਲ ਜ਼ਰੂਰ ਕਰਨੀ ਹੈ ਕਿ ਤਰੱਕੀ ਯਾਫਤਾ ਦੌਰ ਹੈ, ਇਹ ਤੁਹਾਡੇ ਕੋਲ ਸ਼ਹਿਰ ਲਾਲਾ ਮੂਸਾ ਕਿਸੇ ਵੱਡੇ ਸਟੋਰ 'ਤੇ ਜਾਈਏ, ਉਹਨਾਂ ਕਾਗਜ਼ 'ਤੇ ਲਿਖ ਕੇ ਲਾਇਆ ਹੁੰਦਾ ਆਪ ਕੋ ਕੈਮਰੇ ਕੀ ਆਂਖ ਦੇਖ ਰਹੀ ਹੈ, ਇੰਜ ਗੱਲ ਲਿਖਿਆ ਹੁੰਦਾ ਨਾ। ਅਤੇ ਜਦੋਂ ਬੰਦਾ ਉਹ ਪੜ੍ਹਦਾ ਅਤੇ ਬੰਦਾ ਸੋਚਦਾ ਉਹ ਕੋਈ ਅੱਖ ਮੈਨੂੰ ਵੇਖ ਰਹੀ ਹੈ, ਬੰਦਾ ਮੁਹਤਾਤ ਹੋ ਜਾਂਦਾ, ਆਪਣੇ ਆਪ ਨੂੰ ਬੰਦਾ ਕੁੰਜ ਲੈਂਦਾ। ਜ਼ਿਕਰ ਦੀ ਕਸਮ ਹੈ, ਪਾਕਾਂ ਦੀ ਬਾਰਗਾਹ ਹੈ, ਸੋਹਣੀ ਬਾਰਗਾਹ ਬਣਾਈ ਜੇ, ਉੱਥੇ ਬੰਦਾ ਇੱਕ ਕੈਮਰੇ ਦੀ ਅੱਖ ਤੋਂ ਘਬਰਾ ਜਾਂਦਾ ਅਤੇ ਆਪਣੇ ਆਪ ਨੂੰ ਕੁੰਜ ਲੈਂਦਾ। ਅਤੇ ਇੱਥੇ ਜਿੱਥੇ ਤੁਸੀਂ ਬੈਠੇ ਹੋ ਇੱਥੇ ਇੱਕ ਅੱਖ ਨਹੀਂ, 5, 12, 14 ਦੇ ਕੈਮਰੇ ਲੱਗੇ ਹੋਏ ਨੇ ਜੀ। ਜਿਹੜਾ ਬੋਲੇਗਾ ਉਹ ਵੀ ਕੈਮਰੇ ਵਿੱਚ ਆ ਜਾਏਗਾ, ਜਿਹੜਾ ਨਾ ਬੋਲੇਗਾ ਉਹ ਵੀ ਆਵੇਗਾ। ਅਤੇ 4 ਸਤਰਾਂ ਤੋਂ ਜਿਸ ਵੇਲਾ ਦਿਲ ਖੋਲ ਕੇ ਜੀ ਸਾਰੇ ਬੋਲੋ ਹੈਦਰੀ, ਜ਼ਿੰਦਗੀ ਦਰਾਜ਼ ਹੋਵੇ, ਆਬਾਦ ਰਹੋ। ਮੈਂ ਇਸ ਪਾਕ ਦਰਵਾਜ਼ੇ ਦੀ ਅਜ਼ਮਤ ਦੱਸਣ ਲੱਗਾ। ਸੁਣੋ ਸੁਣੋ ਯੇ ਕੈਸਾ ਖਾਨ ਵਾਦਾ ਹੈ, ਜਿਨ੍ਹਾਂ ਦੇ ਜ਼ਿਕਰ 'ਚ ਅਸੀਂ ਮੌਜੂਦ ਹਾਂ, ਇਹ ਵੀ ਅੱਲਾ ਦੇ ਕਰਮ ਨੇ ਨਾ, ਆਲੇ ਮੁਹੰਮਦ ਦੀ ਕਰੀਮੀ ਹੈ, ਇਹ ਜ਼ਿੰਦਗੀ ਦੇ ਇਹ ਲਮਹੇ ਸਾਨੂੰ ਮਿਲੇ, ਅਸਾਂ ਜ਼ਿਕਰ ਸ਼ਬੀਰ 'ਚ ਮੌਜੂਦ ਹਾਂ। ਸੁਣੋ ਸੁਣੋ ਯੇ ਕੈਸਾ ਖਾਨ ਵਾਦਾ ਹੈ, ਸੁਣੋ ਸੁਣੋ ਯੇ ਕੈਸਾ ਖਾਨ ਵਾਦਾ ਹੈ, ਹਸਨ ਸੇ ਲੈ ਕੇ ਮਹਦੀ ਤੱਕ ਇਮਰਾਨ ਜਿਨ ਕਾ ਦਾਦਾ ਹੈ। ਸਦਕੇ ਜਾਵਾਂ, ਸਦਕੇ ਜਾਵਾਂ, ਸਦਕੇ ਜਾਵਾਂ, ਬਿਸਮਿਲ੍ਲਾ ਕਰਾਂ, ਥੋੜ੍ਹਾ ਜਿਹਾ ਮਿਜ਼ਾਜ ਮੇਰੇ ਨਾਲ ਮਿਲਾਉਣਾ ਹੈ। ਸੁਣੋ ਸੁਣੋ ਯੇ ਕੈਸਾ ਖਾਨ ਵਾਦਾ ਹੈ, ਹਸਨ ਸੇ ਲੈ ਕੇ ਮਹਦੀ ਤੱਕ ਇਮਰਾਨ ਜਿਨ ਕਾ ਦਾਦਾ ਹੈ। ਅਰੇ ਲਿਖਾ ਕਿਤਾਬੋ ਮੇਂ ਯੇ ਫਰਮਾ ਪੈਗੰਬਰ ਕਾ, ਜੋ ਇਨ ਸੇ ਬੁਗਜ਼ ਰੱਖੇਗਾ ਵਹੀ ਹਰਾਮ ਜ਼ਾਦਾ ਹੈ। ਸਦਕੇ ਹੈਦਰੀ ਯਾਰ, ਆਬਾਦ ਸਲਾਮਤ ਰਹੋ, ਜ਼ਿੰਦਗੀ ਦਰਾਜ਼ ਹੋਵੇ। ਸੋਹਣੀ ਤਵੱਜੋ ਕਰ ਰਹੇ ਹੋ, ਇਹ ਕੁਰਾਨ ਦੇ ਵਾਰਸਾਂ ਦਾ ਜ਼ਿਕਰ ਹੈ ਬਾਬਾ, ਔਰ ਮੈਨੂੰ ਸਕੂਨ ਮਿਲ ਰਿਹਾ ਹੈ ਕਿ ਜ਼ਾਕਰ ਪ੍ਰਸਤ ਬੰਦੇ ਬੈਠੇ ਹੋ, ਜ਼ਿਕਰ ਪ੍ਰਸਤ ਵੀ ਬੈਠੇ ਹੋ। ਚਲੋ ਜਿਵੇਂ ਤੁਹਾਡਾ ਦਿਲ ਆਵੇ ਉਂਝ ਕਰਕੇ ਜ਼ਿਕਰ ਸੁਣ ਲੈਣਾ। ਮੈਂ ਆਕਾ ਹੁਸੈਨ ਅਲੈਹਿ ਸਲਾਮ ਦੀ ਸ਼ਾਨ ਜਨਾਬ ਦੇ ਸਾਹਮਣੇ ਪੇਸ਼ ਕਰਨਾ ਚਾਹਨਾ। ਚਸ਼ਮਾ ਹੈ ਜਿਸ ਕੇ ਫੈਜ਼ ਕਾ ਜਾਰੀ ਕਿਧਰ ਗਿਆ, ਚਸ਼ਮਾ ਹੈ ਜਿਸ ਕੇ ਫੈਜ਼ ਕਾ ਜਾਰੀ, ਇਹ ਸਾਰਾ ਫੈਜ਼ ਪਾਕ ਸੈਯਦਾ ਦੇ ਪੁੱਤਰਾਂ ਦੀ ਨਾ ਲੈਂਦਾ ਹੈ। ਅੱਲਾ ਦੀ ਕਾਇਨਾਤ ਚੱਲ ਰਹੀ ਹੈ, ਇਹ ਜਨਾਬੇ ਅਬੂ ਤਾਲਿਬ ਦੀ ਔਲਾਦ ਦਾ ਸਦਕਾ, ਹਰ ਬੰਦੇ ਦੀ ਇੱਜ਼ਤ ਹੈ ਉਹਨਾਂ ਦਾ ਸਦਕਾ, ਹਰ ਬੰਦਾ ਸੁਖੀ ਜ਼ਿੰਦਗੀ ਗੁਜ਼ਾਰ ਰਿਹਾ ਹੈ, ਇਹ 5, 12, 14 ਦੀ ਅਜ਼ਮਤ ਦਾ ਸਦਕਾ, ਇਹ ਮੇਰੇ ਹੁਸੈਨ ਦਾ ਕਰਮ ਹੈ। ਜਿਸ ਬੰਦੇ 'ਤੇ ਹੁਸੈਨ ਦਾ ਕਰਮ ਹੈ, ਇੱਕ ਲਹਿਜ਼ਾ ਮੇ ਵੇਖੇ ਮੇਰੇ ਪਾਸੇ, ਮੈਂ 4 ਸਤਰਾਂ ਸੁਣਾ ਰਿਹਾ ਅਤੇ ਜਨਾਬ ਕੋਲੋਂ ਦੁਆ ਹਾਸਲ ਕਰਨਾ ਚਾਹਨਾ। ਆਕਾ ਹੁਸੈਨ ਦੀ ਸ਼ਾਨ, ਚਸ਼ਮਾ ਹੈ ਜਿਸ ਕੇ ਫੈਜ਼ ਕਾ ਜਾਰੀ ਕਿਧਰ ਗਿਆ, ਲਫਜ਼ ਆ ਰਿਹਾ ਜੀ ਕਿਧਰ ਗਿਆ, ਚਸ਼ਮਾ ਹੈ ਜਿਸ ਕੇ ਫੈਜ਼ ਕਾ ਜਾਰੀ ਕਿਧਰ ਗਿਆ, ਦੋਸ਼ੇ ਨਬੀ ਥੀ ਜਿਸ ਕੀ ਸਵਾਰੀ ਕਿਧਰ ਗਿਆ। ਜਾਗੀ ਮੇਰੇ ਪਾਸੇ ਵੇਖੀ, ਚਸ਼ਮਾ ਹੈ ਜਿਸ ਕੇ ਫੈਜ਼ ਕਾ ਜਾਰੀ ਕਿਧਰ ਗਿਆ, ਦੋਸ਼ੇ ਨਬੀ ਥੀ ਜਿਸ ਕੀ ਸਵਾਰੀ ਕਿਧਰ ਗਿਆ, ਔਰ ਨੋਕੇ ਸਨਾ ਪੇ ਜਿਸ ਨੇ ਕੁਰਾਨ ਕੋ ਪੜ੍ਹਾ, ਕੁਰਾਨ ਢੂੰਡਤਾ ਹੈ ਵੋ ਕਾਰੀ ਕਿਧਰ ਗਿਆ। ਸਦਕੇ ਸਦਕੇ, ਬਿਸਮਿਲ੍ਲਾ ਕਰਾਂ, ਬਿਸਮਿਲ੍ਲਾ ਕਰਾਂ, ਕੁਰਾਨ ਢੂੰਡਤਾ ਹੈ ਵੋ ਕਾਰੀ ਕਿਧਰ ਗਿਆ, ਕੁਰਾਨ ਢੂੰਡਤਾ ਹੈ ਵੋ ਕਾਰੀ ਕਿਧਰ ਗਿਆ। ਅਸਾਂ ਫਖਰ ਕਰੀਏ ਜਿਤਨਾ ਵੀ ਕਰੀਏ ਘਾਟੇ, ਸਾਨੂੰ ਮਾਲਿਕ ਨੇ ਉਹ ਪੀਰ ਅਤਾ ਕੀਤੇ ਜਿਹੜੇ ਨੇਜ਼ੇ 'ਤੇ ਵੀ ਕੁਰਾਨ ਪੜ੍ਹਦੇ ਨੇ। ਕਦਰਦਾਨ ਬੰਦਾ ਮੇਰੇ ਨਾਲ ਬੋਲੇਗਾ, ਜ਼ਿੰਮੇਦਾਰੀ ਨਾਲ ਗੁਫ਼ਤਗੂ ਕਰਨ ਦਾ ਆਦੀ ਹਾਂ,
ਔਰ ਅਦਬ ਦੀ ਜ਼ਾਕਰੀ ਪਸੰਦ ਹੈ। ਇਹੀ ਮੇਰਾ ਮਿਸ਼ਨ ਹੈ, ਇਹੀ ਮੈਨੂੰ ਉਸਤਾਦਾਂ ਦਾ ਹੁਕਮ ਹੈ, ਸਬਕ ਹੈ। ਸਾਨੂੰ ਫਖਰ ਹੈ ਜੀ ਕਿ ਸਾਨੂੰ ਅੱਲਾ ਨੇ ਉਹ ਪੀਰ ਅਤਾ ਕੀਤੇ ਨੇ ਜਿਹੜੇ ਨੇਜ਼ੇ 'ਤੇ ਵੀ ਕੁਰਾਨ ਪੜ੍ਹਦੇ ਨੇ। ਲਾਲੇ ਮੂਸਾ ਦੀ ਅਜ਼ੀਮ ਧਰਤੀ ਹੈ, ਅਜ਼ੀਮ ਅਦਾਦਾਰ ਤਸ਼ਰੀਫ ਫਰਮਾਓ, ਮੇਰੇ ਬਜ਼ੁਰਗ ਬੈਠੇ ਹੋ। ਇਹ ਬੰਦੇ ਹੱਥਾਂ ਨਾਲ ਮੈਂ ਇੱਕ ਗੱਲ ਜਨਾਬ ਦੇ ਕੋਲੋਂ ਪੁੱਛਣਾ ਚਾਹਨਾ, ਇੱਕ ਗੱਲ ਦੀ ਤਾਈਦ ਕਰਾਉਣਾ ਚਾਹਨਾ ਕਿ ਜਿਨ੍ਹਾਂ ਦੇ ਪੀਰ ਨੇਜ਼ੇ 'ਤੇ ਕੁਰਾਨ ਪੜ੍ਹਨ, ਉਹਨਾਂ ਦੇ ਮੁਰੀਦਾਂ ਨੂੰ ਘਰ ਬਹਿ ਕੇ ਪੜ੍ਹਨਾ ਚਾਹੀਦਾ ਜਾਂ ਨਹੀਂ ਪੜ੍ਹਨਾ ਚਾਹੀਦਾ? ਬਿਸਮਿਲ੍ਲਾਹ ਕਰ। ਅੱਜ ਦੀ ਮਜਲਿਸ ਵਿੱਚ ਮੇਰਾ ਪਹਿਲਾ ਪੈਗਾਮ ਹੈ ਕਿ ਹੁਸੈਨੀ ਹੁੰਦਾ ਹੀ ਉਹ ਹੈ ਜਿਹੜਾ ਕੁਰਾਨ ਦੀ ਤਿਲਾਵਤ ਕਰਦਾ ਹੋਵੇ, ਕਿਉਂਕਿ ਹੁਸੈਨ ਜੋ ਨੇਜ਼ੇ 'ਤੇ ਕੁਰਾਨ ਪੜ੍ਹਦਾ, ਫਿਰ ਹੁਸੈਨੀ ਉਹ ਜਿਹੜਾ ਘਰ 'ਚ ਬਹਿ ਕੇ ਕੁਰਾਨ ਪੜ੍ਹੇ। ਮਾਲਿਕ ਸਾਨੂੰ ਸਾਰਿਆਂ ਨੂੰ ਪੜ੍ਹਨ ਦੀ, ਸਮਝਣ ਦੀ, ਅਮਲ ਦੀ ਤੌਫੀਕ ਅਤਾ ਫਰਮਾਵੇ। ਅਤੇ ਸਾਈਂ ਜੀ, ਇਸ ਮਕਾਮ 'ਤੇ ਮੇਰੇ ਇੱਕ ਅਹਿਲੇ ਦੋਸਤ, ਅਹਿਲੇ ਸੁਨਤ ਦੋਸਤ ਹੈ, ਉਹਨੇ ਮੈਨੂੰ ਦੋ ਸਤਰਾਂ ਸੁਣਾਈਆਂ, ਮੈਂ ਤੋਹਫ਼ਾ ਸਮਝ ਕੇ ਜਨਾਬ ਨੂੰ ਸੁਣਾ ਰਿਹਾ। ਦੋ ਸਤਰਾਂ, ਮੈਨੂੰ ਨਹੀਂ ਪਤਾ ਕਿਹੜੇ ਸ਼ਾਇਰ ਦਾ ਕਲਾਮ ਹੈ, ਉਹ ਦੋ ਸਤਰਾਂ ਅਹਿਲੇ ਸੁਨਤ ਭਾਈ ਨੇ ਮੈਨੂੰ ਸੁਣਾਈਆਂ। ਉਹ ਆਦਾ ਹੈ, ਕਾਰੀ ਤੋਂ ਕਾਇਨਾਤ ਮੇਂ ਲਾਖੋਂ ਮਿਲੇ ਮਗਰ, ਕਾਰੀ ਤੋਂ ਕਾਇਨਾਤ ਮੇਂ ਲਾਖੋਂ ਮਿਲੇ ਮਗਰ, ਨੇਜ਼ੇ ਪੇ ਜੋ ਹੋਈ ਥੀ ਵੋ ਤਿਲਾਵਤ ਨਹੀਂ ਮਿਲੀ। ਹਾਏ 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 ਹਾਏ, ਸਦਕੇ ਜਾਵਾਂ, ਨੇਜ਼ੇ ਪੇ ਜੋ ਹੋਈ ਥੀ ਵੋ ਤਿਲਾਵਤ ਨਹੀਂ ਮਿਲੀ ਜੀ। ਬਿਸਮਿਲ੍ਲਾ। ਸੁਣਕਰ ਕੁਰਾਨ ਹੁਸੈਨ ਸੇ, ਅੱਛਾ, ਸੁਣਕਰ ਕੁਰਾਨ ਹੁਸੈਨ ਸੇ, ਨੇਜ਼ੇ ਕੀ ਨੋਕ ਪਰ ਅੱਲਾਹ ਕੋ ਲੁਤਫ ਆ ਗਿਆ ਆਪਣੇ ਕਲਾਮ ਦਾ। ਸੁਭਾਨ ਅੱਲਾਹ, ਸੁਭਾਨ ਅੱਲਾਹ, ਯਾ ਅਲੀ, ਐ ਅਲੀ ਅਕਬਰ ਦੇ ਪਾਕ ਬਾਬਾ, ਐ ਬਤੂਲ ਦੇ ਬਛੜੇ, ਸਿੱਖੇ ਕੋਈ ਤੁਝ ਸੇ ਇਸਲਾਮ ਬਚਾਨਾ, ਸਿੱਖੇ ਕੋਈ ਤੁਝ ਸੇ ਇਸਲਾਮ ਬਚਾਨਾ, ਕਿਉਂਕਿ ਆਤਾ ਹੈ ਤੁਝੇ ਨੇਜ਼ੇ ਪੇ ਕੁਰਾਨ ਸੁਣਾਨਾ। ਕੁਰਾਨ ਹੈ ਗਰ ਨਮਾਜ਼ ਤੋ ਅਕਾਮਤ ਹੁਸੈਨ ਹੈ, ਕੁਰਾਨ ਹੈ ਗਰ ਨਮਾਜ਼ ਤੋ ਅਕਾਮਤ ਹੁਸੈਨ ਹੈ, ਕੁਰਾਨ ਕੀ ਸਫ਼ੋਂ ਪੇ ਇਮਾਮਤ ਹੁਸੈਨ ਹੈ। ਮੈਂ ਆਦਾਂ ਤੇਰੇ ਲਬੋਂ ਪੇ ਕਿਰਤੇ ਕੁਰਾਨ ਰੋਜ਼ੋ ਸ਼ਬ, ਮਗਰ ਆ ਦੇਖ ਕੁਰਾਨ ਕੇ ਲਬੋਂ ਪੇ ਤਿਲਾਵਤ ਹੁਸੈਨ ਹੈ। ਹੁਸੈਨ ਮੌਲਾ ਦੀ ਅਜ਼ਮਤ ਤੇ ਆਊਜ਼ ਬਿੱਲਾਹ ਮਿਨ ਸ਼ੈਤਾਨ ਰਜੀਮ, ਬਿਸਮਿਲ੍ਲਾਹ ਰਹਿਮਾਨ ਰਹੀਮ, ਮਿਲ ਕੇ ਸਲਾਵਾਤ ਮਾਸ਼ਾਅੱਲਾਹ ਭਰੀ ਸਲਾਵਾਤ। ਅਲਹਮਦੁਲਿਲਾਹ ਲਜ਼ੀ ਖਲਕਾ ਕੁਲ ਸ਼ੈਇਨ ਫਕਦਰਹੂ ਤਕਦੀਰਾ, ਖੁੱਲ੍ਹੇ ਦਿਲ ਨਾਲ ਸਲਾਵਾਤ। ਸਲਾਮ ਅਲਾ ਮਨ ਕਾਨਾ ਨਬੀਅਲ ਵਾਦਮੋ ਵੈਲਲ ਮਾਵਤੀ ਦਬਰਹੂ ਤਦਵੀਰਾ, ਬੁਲੰਦ ਆਵਾਜ਼ ਨਾਲ ਸਲਾਵਾਤ। ਅਰਜ਼ ਕਰਿਆ ਅਲੀ ਕਾ ਇਸ਼ਕ ਮੁਕੱਦਰ ਸਵਾਰ ਦੇਤਾ ਹੈ, ਜਿੱਥਾਂ ਜਿੱਥਾਂ ਅਲੀ ਵਾਲੇ ਬੈਠੇ ਹੋ, ਆਪਣਾ ਈਮਾਨ ਪੇਸ਼ ਕਰ ਰਿਹਾ, ਆਪਣੇ ਮੁਰਸ਼ਦ ਅਲੀ ਦੇ ਨਾਮ ਦੇ ਮੌਜਜ਼ੇ ਪੇਸ਼ ਕਰ ਰਿਹਾ ਜੀ। ਮੈਂ ਬਿਸਮਿਲ੍ਲਾ ਕਰਾਂ, ਅਲੀ ਕਾ ਇਸ਼ਕ ਮੁਕੱਦਰ ਸਵਾਰ ਦੇਤਾ ਹੈ, ਅਲੀ ਕਾ ਇਸ਼ਕ ਮੁਕੱਦਰ ਸਵਾਰ ਦੇਤਾ ਹੈ, ਅਲੀ ਕਾ ਬੁਗਦ ਤੋ ਚਿਹਰੇ ਬਿਗਾੜ ਦੇਤਾ।
जी करां जी करां बिस्मिल्लाह करां या अली आबाद रहो सलामत रहो। और भाई मुकम्मल करना चाहना अली का इश्क मुकद्दर संवार देता है, अली का बुग्द तो चेहरे बिगाड़ देता है, अली की जात को अदना ना समझो ऐ लोगो, अली तो उंगली से खैबर उखाड़ देता। नहीं नहीं जी, मैं मेरा दिल ले नाम अली दी गूंज आवे, मैं कोशिश करदा अल्लाह दे पाक पैगंबर जी बिस्मिल्लाह इमामुल अंबिया खतमुल अंबिया हसनैन दे पाक नाना अल्लाह दे दीन दी तबलीग फरमा रहे हैं। जड़े अली वाले बैठे हो भाई, मेरे आका फरमा रहे ने लोगो ओ दुनिया वाले ओ दुनिया खत्म हो जाएगी, माशाल्लाह दिन आवेगा हर बंदे दे अमल तोले जाणगे, आमाल दा वजन कीता जाएगा, आमाल दा वजन कीता जाएगा। एक सहाबी सामने होया उस हाथ जोड़ के आख्या या रसूल अल्लाह इस दुनिया ते असा जेड़ी भी शह तोलनी होवे आका साढ़े को तराजू मौजूद ने, कंडा मौजूद है, त्रकड़ी मौजूद है, इंजे गल है, मीज़ान मौजूद है, या रसूल अल्लाह हैरान आ वो कैसा तराजू होवेगा जिदे ते अमल तो ले जाएंगे। पाक नबी दा चेहरा खिल गया उन्होंने लोगों के पास डेक के मेरे मुस्तफा फरमा रहे ने फिक्र ना करो फिक्र ना करो, मैं डसेंदा पिया तो लेंगे अमल जिसमें वो मीज़ान अली है। जियो भाई जियो भाई जियो भाई बिस्मिल्लाह करा तो लेंगे अमल जिसमें वो मीज़ान अली है। अरे मोमिन और मुनाफिक की पहचान दुनिया के हुकूक नाहगार क्या चीज है लोगो, अरे सच पूछो तो नबियों का ईमान अली है। शाबाश जनाब नू कसीदा सुनाइए जी। मैं वो जाकिर नहीं जो किसी का टाइम भी पढ़ जावा, जो याद है वो सारा सुना के लेना नहीं, इंज नहीं, जितना वक्त दिता गया है उस वक्त अपनी ड्यूटी नू मैं समेटना है, ये मालकां दी मेरे ते अता है। ठीक है, आ प्रोग्राम है सी तुहानू एक नात भी सुनाई दी, चलो पहला पहला मौका सी ते अच्छा जी सुनाइए। चलो जिन्हा जिन्हा दा नात ते प्रोग्राम है नात दे वार संधि शान ते सोहनी सलवात पढ़ दे अल्लाह या रसूल अल्लाह या हबीब अल्लाह असां ताज ते तख्त नू की करना। थोड़ी सारे दी तरफों में आका दी बारगाह च एक इल्तजा कर लगा, असा ताज ते तख्त नू की करना, साडा ताज तेरी ना लैने। जिन्हों गल पसंद आई वह बंदा सुभान अल्लाह बोले या रसूल अल्लाह, असा ताज ते तख्त नू की करना, साडा ताज तेरी ना लैने। ऐ रब दिया सोनिया महबूबा तेरी याद दिले दा चैन, ऐ रब दे आओ सोने महबूबा तेरी याद दिले दा चैन। तू हाकिम हर एक हाकिम दा इयो हर हाकिम दा कैन, तेरे नाल दा
ਨਹੀਂ ਸੱਚ ਆਖ ਨਾ ਕਸਮ ਹੁਸੈਨ ਤੇਰੇ ਨਾਲ ਦਾ ਸੋਹਣਾ ਇੱਕ ਵੀ ਨਹੀਂ ਸੱਚ ਆਖ ਨਾ ਕਸਮ ਹੁਸੈਨ ਤੇ ਫਿਰ ਮੈਂ ਕਿਉਂ ਨਾ ਆਖਾਂ ਖੁਦਾਏ ਚਾਂਦ ਜਹਾਂ ਤੇ ਨਬੀ ਨਬੀ ਹੋਵੇ ਜ਼ਿਕਰ ਗਵਾ ਜੇ ਮੈਂ ਇੱਕ ਰੁਬਾਈ ਦੇ ਬਾਅਦ ਨਾਤ 'ਤੇ ਆ ਗਿਆ ਕਿਉਂ ਆ ਗਿਆ ਮੈਨੂੰ ਆਪਣੇ ਵਕਤ ਦਾ ਪਤਾ ਹੈ ਵਰਨਾ ਨਾਤ ਤੱਕ ਪਹੁੰਚਣ ਵਾਸਤੇ ਕਮ ਅਜ਼ ਕਮ 40 ਮਿੰਟ ਲੱਗ ਜਾਂਦੇ ਨੇ ਇਹ ਰਸੂਲ ਪਾਕ ਦੀ ਮੇਰੇ 'ਤੇ ਅਤਾਏ ਖੁਦਾਏ ਚਾਂਦ ਜਹਾਂ ਤੇ ਨਬੀ ਨਬੀ ਹੋਵੇ ਖੁਦਾਏ ਚਾਂਦ ਜਹਾਂ ਤੇ ਨਬੀ ਨਬੀ ਹੋਵੇ ਮੇਰੇ ਕਿਬਲਾ ਮੈਂ ਬਾਰ ਬਾਰ ਆਖੇ ਖੁਦਾਏ ਚਾਂਦ ਜਹਾਂ ਤੇ ਨਬੀ ਨਬੀ ਹੋਵੇ ਸਾਰੇ ਇੱਕ ਵਾਰੀ ਬੋਲੋ ਨਾ ਖੁਦਾਏ ਚਾਂਦ ਜਹਾਂ ਤੇ ਨਬੀ ਨਬੀ ਹੋਵੇ ਖੁਦਾਏ ਚਾਂਦ ਜਹਾਂ ਤੇ ਨਬੀ ਨਬੀ ਹੋਵੇ ਅੱਲਾ ਤੇ ਚਾਹੁੰਦ ਨਬੀ ਨਬੀ ਹੋਵੇ ਆਓ ਜ਼ਰਾ ਨਬੀ ਪਾਕ ਨੂੰ ਪੁੱਛੀਏ ਉਹ ਕੀ ਚਾਹੁੰਦੇ ਨੇ ਜਿਹੜੇ ਜਾਗਦੇ ਬੈਠੇ ਹੋ ਬਾਈ ਖੁਦਾਏ ਚਾਂਦ ਜਹਾਂ ਤੇ ਨਬੀ ਨਬੀ ਹੋਵੇ ਨਬੀ ਚਾਂਦ ਜਹਾਂ ਤੇ ਅਲੀ ਅਲੀ ਹੋਵੇ ਖੁਦਾਏ ਚਾਂਦ ਨਾਰਾ ਤਕਬੀਰ ਨਾਰਾ ਤਕਬੀਰ ਨਾਰਾ ਰਿਸਾਲਾ ਯਾ ਰਸੂਲ ਅੱਲਾਹ ਮੇਰੇ ਕਿਬਲਾ ਰੋਜ਼ ਇਮਤਿਹਾਨ ਲੈਂਦੇ ਉਹਦਾ ਅੱਖਰਾਂ ਦਾ ਅੱਜ ਮੈਂ ਬਤੂਲ ਦੇ ਪੁੱਤਰਾਂ ਦਾ ਛੋਟਾ ਜਿਹਾ ਸਨਾ ਖਾਨ ਹੋ ਕੇ ਕਦਰਦਾਨ ਲੋਕਾਂ ਦਾ ਇਮਤਿਹਾਨ ਲਿਖਣਾ ਚਾਹੁੰਦਾ ਖੁਦਾਏ ਚਾਹੁੰਦ ਜਹਾਂ ਤੇ ਨਬੀ ਨਬੀ ਹੋਵੇ ਨਬੀ ਚਾਹੁੰਦ ਜਹਾਂ ਤੇ ਅਲੀ ਅਲੀ ਹੋਵੇ ਅਲੀ ਅਲੀ ਹੋਵੇ ਸ਼ੇਰ ਸੁਣਾ ਰਿਹਾ ਬਗੈਰ ਤਸ਼ਰੀਹ ਦੇ ਕਿਹੜੀ ਗੱਲ ਪਿਆਦਾ ਅਲੀ ਨੇ ਜਾਣ ਨਹੀਂ ਦੇਣਾ ਉਹਨੂੰ ਕਦੀ ਜੰਨਤ ਪੂਰੀ ਤਾਰੀਖ ਰਕਮ ਕਰ ਰਿਹਾ ਇੱਕ ਸ਼ੇਰ 'ਚ ਕਿਹਨੂੰ ਨਹੀਂ ਜਾਣ ਦੇਣਾ ਕਿਹਨੂੰ ਨਹੀਂ ਜਾਣ ਦੇਣਾ ਨਿਸ਼ਾਨਦੇਹੀ ਕਰ ਰਿਹਾ ਐਸੇ ਬੰਦੇ ਜੰਨਤ 'ਚ ਨਹੀਂ ਜਾਣਗੇ ਕਿਹੜੇ ਕਿਹੜੇ ਬੰਦੇ ਕਿਹੋ ਜਿਹੇ ਬੰਦੇ ਅਲੀ ਨੇ ਜਾਣ ਨਹੀਂ ਦੇਣਾ ਉਹਨੂੰ ਕਦੀ ਜੰਨਤ ਕਿ ਜਿਸ ਦੀ ਨਾਲ ਅਬੂ ਜ਼ਰ ਕਿ ਜਿਸ ਦੀ ਨਾਲ ਅਬੂ ਜ਼ਰ ਦੇ ਦੁਸ਼ਮਣੀ ਖੁਦਾਏ ਚਾਂਦ ਜਹਾਂ ਤੇ ਨਬੀ ਨਬੀ ਹੋਵੇ ਸਲਵਾਤ ਪਰ ਮੁਹੰਮਦ ਵਾਲੇ ਮੁਹੰਮਦ ਅਜ਼ਮਤ ਮੁਸਤਫਾ ਦਾ ਸ਼ੇਰ ਲਤੀਫ ਦੇ ਨਾਂ ਵਾਸਤੇ ਆਪਣਾ ਈਮਾਨ ਪੇਸ਼ ਕਰ ਰਿਹਾ ਬਲਕਿ ਹਕੀਕਤ ਵਾਅਦੇ ਕਰ ਰਹੇ ਹਾਂ ਅੱਲਾ ਦੀ ਸਾਰੀ ਮਖਲੂਕ ਮੇਰੇ ਮੁਸਤਫਾ ਦੇ ਦਰ ਦੀ ਸਵਾਲੀ ਏ ਜਿਹੜੇ ਬੋਲਦੇ ਨੇ ਪਏ ਉਹ ਵੀ ਸਵਾਲੀ ਨੇ ਜਿਹੜੇ ਨਹੀਂ ਬੋਲਦੇ ਪਏ ਉਹ ਵੀ ਸਵਾਲੀ ਨੇ ਹਰ ਕੋਈ ਸਵਾਲੀ ਏ ਜਿੰਨੋ ਬਸ਼ਰ ਦੇ ਇਲਾਵਾ ਅੱਲਾ ਦੀ ਇੱਕ ਮਖਲੂਕ ਏ ਸਵੇਰ ਸਵੇਰ ਦਾ ਟਾਈਮ ਉਹ ਵੀ ਸਵਾਲੀ ਬਣ ਕੇ ਅੱਲਾ ਦੇ ਪਾਕ ਬਾਰਗਾਹ ਜੀ ਅੱਲਾ ਦੇ ਪਾਕ ਮਹਿਬੂਬ ਦੀ ਬਾਰਗਾਹ ਜਿਲ ਤਜਾ ਕਰਕੇ ਕਿਹੜੀ ਗੱਲ ਆਖ ਰਹੀ ਹੈ ਸਵੇਰ ਬਣ ਕੇ ਸਵਾਲੀ ਪਈ ਅਰਜ਼ ਕਰ ਦੀ ਹੈ ਸਵੇਰ ਦਾ ਟਾਈਮ ਸਵਾਲੀ ਬਣਿਆ ਅਤੇ ਮੰਗਿਆ ਕੀ ਏ ਜਿਨ੍ਹਾਂ ਦਿਨਾਂ 'ਚ ਇਸ਼ਕੇ ਮੁਸਤਫਾ ਏ ਜਿਨ੍ਹਾਂ ਦਿਨਾਂ 'ਚ ਹੁਸੈਨ ਦੇ ਪਾਕ ਨਾਨੇ ਦੀ ਮੁਹੱਬਤ ਏ ਇਨਸ਼ਾਅੱਲਾ ਵਿਲਾਇਤ ਦਾ ਨਸ਼ਾ ਆਵੇਗਾ ਮੁਹੱਬਤ ਦਾ ਜੋਸ਼ ਮਿਲੇਗਾ ਜਿਸ਼ਦ ਮਕਾਮ ਦੇ ਬੈਠੇ ਮੈਂ ਦੱਸਣਾ ਚਾਹੁੰਦਾ ਸਵੇਰ ਬਣ ਕੇ ਸਵਾਲੀ ਪਈ ਅਰਜ਼ ਕਰਦੀ ਏ ਕਿਹੜੀ ਗੱਲ ਹਜ਼ੂਰ ਜ਼ੁਲਫ ਹਟਾ
खुदा है चांद जहां ते नबी नबी होवे। बुलंदर सलावात जनाब दी सोनी तवज्जो हो गई। एक कलाम सुनावा जिहड़ा मालका मैनू कलम अता की करबला वालिया ने करम नवाजी फरमाई और मैं एक कसीदा लिखे जी पंजाबी जुबान च और काफ़ी जगह पर मैं सुनाया मोमिनीन नू लाहौर तक और मौला दे अदादारा ने बड़ा नवाजिया बड़िया दुआवां दित्तियां ने। थोड़ा दिल होवे तो सुनावा जनाब नू कसीदा जी। इस नगरी तो मेरा पहला पहला चांस है। चलो थोड़े मिजाज के मुताबिक कोशिश करना कि साइया मैनू जिहड़ी कलम की खैरात अता की है उस करम नवाजी के सिले में जड़िया सत्रह में लिखिया ने जनाब नू सुनावना चाहना। मिलकर सलवात पढ़ो आले मुहम्मद दी दात ते। नहीं इंज ना करो, सारे मिल के सलवात पढ़ो, बहुत बड़ी इबादत है सलवात का पढ़ना। अल्लाहुम्मा बणनाओ कर क्या आखिया जी बणना बणनाओ कर पंजा बारां दा बणना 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 कर। मेरे किबला मैं बार बार आखे बण नौकर पंजा बारां दा बण नौकर पंजा बारां दा। आइए भी अल्लाह की कायनात है जो बंदे है जे जिन्हां नूं पंजा बारां दा कोई नहीं पता। हाँ है जे बाबा शेरी शाह जी वो पंज ते पूरे करते ने पर पाक नहीं करते हैं, मिक्स कर लेंदे ने लेकिन उन्हां दा ईमान उन्हां नाल वो तो आदने सारे ही को जाए ना। मेरा वीर आ मैं तेनों दसा ये पंज पाक इन्हां दी शान की है, इन्हां दी अजमत की है, इन्हां दा इख्तियार कितना है। आ मैं दसा रहा ते किहड़ी गल प्यादा बणना कर पंजा बारां दा बणना कर पंजा बारां दा कायनात दिया सदके जावां कायनात दियां सरदारां दा बण नौकर पंजा बारां दा। बह जाइए यार बण नौकर पंजा बारां दा कायनात दियां सरदारां दा पुछण वाला पुछदा है इन्हां पंजा बारां चौदां दा कोई तारफ करवा, इन्हां दी शान दसा, ये करीम कैसे ने, ये सखी कैसे ने, ये लजपाल कैसे ने, ये की कुछ कर लैंदे ने। जागदे बैठे हो ना बण नौकर पंजा बारां दा कायनात दियां सरदारां दा उन्हां लोगों नूं दसना चाहना। आओ मैं दसावां ये मेरे पंज तन पाक बारह इमाम चौदह मासूम केड़ा केड़ा कम कर सकते ने, कितने इख्तियारात दे मालिक ने। शेर ते पूरी तवज्जो। ओ ए तकदीर बदल दे देने एक मंगिए सत दे देने, थोड़ी अपनी मर्जी है ना भाई लाले मूसे वाले जी। या अली शेर सुना रहे हैं कि गल प्यादा ए तकदीर बदल दे देने एक मंगिए सत दे देने, हे मालिक रब दिया मर्जिया दे, ए मालिक रब दिया मर्जिया दे, तू भी छड़ पल्ला अगयारा दा बनना कर। बिस्मिल्ला बिस्मिल्ला करा बिस्मिल्ला करा जिंदगी दराज होवे। एक करीम ऐसे ने, ये सखी ऐसे ने, भावें कोई मंगण आला फरशा तो आवे तो भावें कोई अरशा तो आवे, ये बेड़ा बड़ा लजबा लांदा है, ये खाली नहीं बलेंदे भाई जवे जीवे जिंदगी दराज होवे।
ਇਹ ਖਾਲੀ ਨਹੀਂ ਬਲੇਂਦੇ, ਕੋਈ ਫਰਸ਼ੀ ਆਵੇ, ਕੋਈ ਅਰਸ਼ੀ ਆਵੇ, ਇਹ ਝੋਲੀਆਂ ਭਰ ਕੇ ਟੋਰਦੇ ਨੇ। ਅਗਰ ਜਨਾਬ ਦਾ ਮਿਜ਼ਾਜ ਹੋਵੇ ਤਾਂ ਮੈਂ ਇਹਨਾਂ ਦੀ ਸਖਾਵਤ ਦੀ ਝਲਕ ਜਨਾਬ ਨੂੰ ਸੁਣਾਉਣਾ ਚਾਹੁੰਦਾ ਤਾਂ ਮੈਂ ਕਿਹੜੀ ਗੱਲ ਪਿਆ ਦਾਂ। ਉਹ ਖਾਲੀ ਝੋਲੀ ਭਰ ਦਿੰਦੇ ਨੇ ਫੁੱਤਰਸ ਨੂੰ ਇਹ ਭਰ ਦਿੰਦੇ ਨੇ। ਸਦਕੇ ਜਾਵਾਂ, ਸਦਕੇ ਜਾਵਾਂ, ਸਦਕੇ ਜਾਵਾਂ। ਭਰ ਦਿੰਦੇ ਫੁੱਤਰਸ ਨੂੰ ਇਹ ਭਰ ਦਿੰਦੇ ਨੇ ਇੱਕ ਰੋਟੀ ਮੰਗਣ ਵਾਲੇ ਨੂੰ, ਇੱਕ ਰੋਟੀ ਮੰਗਣ ਵਾਲੇ ਨੂੰ ਕਰ ਦਿੰਦੇ ਦਾਨ ਕਤਾਰਾਂ ਦਾ ਬਣ ਨੌਕਰ। ਬਿਸਮਿਲ੍ਲਾ ਜੀਓ ਜੀਓ ਜੀਓ। ਉਜੜੀ ਉਜੜੀ ਸੈਯਦਾਦੇ ਦੇ ਹੁਕਮ ਦੀ ਤਾਮੀਲ, ਇੱਕ ਜਾਂ ਦੋ ਵਹਿਣ। ਉਜੜੀ ਹੁਸੈਨ ਸਾਹਮਣੇ ਬਸਤੀ ਹੁਸੈਨ ਦੀ, ਉਜੜੀ ਹੁਸੈਨ ਸਾਹਮਣੇ ਬਸਤੀ ਹੁਸੈਨ ਦੇ। ਅੱਖ ਖੋਲ ਕੇ ਵੇਖ ਤਾਂ ਸਹੀ ਬੰਦਿਆ, ਓ ਇਹ ਜਹਾਨ ਸ਼ਬੀਰ ਦੇ ਨਾਲ ਹਰ ਕੋਈ ਕੁਰਾਨ ਦੇ ਵੱਲ ਟੁਰਦਾ ਏ, ਪਰ ਕੁਰਾਨ ਸ਼ਬੀਰ ਦੇ ਨਾਲ ਹਰ ਕੋਈ ਕੁਰਾਨ ਦੇ ਵੱਲ ਟੁਰਦਾ ਏ, ਪਰ ਕੁਰਾਨ ਸ਼ਬੀਰ ਦੇ ਨਾਲ। ਹਾਕਮ ਦੇ ਦਿਲ ਵਿੱਚ ਜੋ ਵੀ ਏ ਹੋ ਅਰਮਾਨ ਸ਼ਬੀਰ ਦੇ ਨਾਲ, ਉਹ ਦੁਨੀਆ ਦਾ ਹਰ ਇੱਕ ਗੈਰਤਮੰਦ ਇਨਸਾਨ ਸ਼ਬੀਰ ਦੇ ਨਾਲ। ਉਜੜੀ ਹੁਸੈਨ ਸਾਹਮਣੇ ਬਸਤੀ ਹੁਸੈਨ ਦੇ, ਉਜੜੀ ਹੁਸੈਨ ਸਾਹਮਣੇ ਬਸਤੀ ਹੁਸੈਨ ਦੀ, ਉੱਚੀਏ ਕਾਇਨਾਤ ਤੋਂ ਹਸਤੀ ਹੁਸੈਨ ਦੇ, ਉੱਚੀਏ ਕਾਇਨਾਤ ਤੋਂ ਹਸਤੀ ਹੁਸੈਨ ਦੀ। ਦੁਆ ਪਿਆ ਕਰਦਾ ਮਾਲਿਕ ਸਾਨੂੰ ਅੱਲਾ ਦੇ ਦੀਨ ਦੇ ਨਾਲ ਮੁਹੱਬਤ ਦੀ ਤੌਫੀਕ ਅਤਾ ਫਰਮਾਵੇ। ਲੇਕਿਨ ਲਾਲੇ ਮੁਸੇ ਦੇ ਅਜ਼ੀਮ ਮੋਮਿਨੋ, ਆਜ਼ਾਦਾਰੋ, ਸੈਯਦ ਉਮਤੀ, ਜਿੱਥਾਂ ਜਿੱਥਾਂ ਬੈਠੇ ਹੋ ਮਿੰਬਰ 'ਤੇ ਖੜ ਕੇ ਚੈਲੰਜ ਨਾਲ ਪਿਆ ਆਖਦਾ, ਅੱਲਾ ਦੇ ਦੀਨ ਦੇ ਨਾਲ ਮੁਹੱਬਤ ਔਰ ਇਸ਼ਕ ਜਿਵੇਂ ਅਲੀ ਦੇ ਪੁੱਤਰਾਂ ਕੀਤਾ ਏ, ਕਾਇਨਾਤ 'ਚ ਕੋਈ ਨਹੀਂ ਕਰ ਸਕਦਾ। ਦਾਅਵੇ ਦੀ ਦਲੀਲ ਪੇਸ਼ ਕਰ ਰਿਹਾ, ਜਿਹੜੇ ਰੋਂਦੇ ਬੈਠੇ ਹੋ ਨਜ਼ਰੇ ਮੌਲਾ ਮੇਰੇ ਪਾਸ ਦੇਖਣਾ ਏ, ਫਿਕਰਿਆਂ 'ਤੇ ਤਵੱਜੋ ਕਰਨੀ ਏ। ਐਸਾ ਨਸ਼ਾ ਸੀ ਚੜਿਆ ਨਾਨੇ ਦੇ ਦੀਨ ਦਾ, ਲੱਥੀ ਨਹੀਂ ਸਰ ਕਟਾ ਕੇ ਵੀ ਮਸਤੀ ਹੁਸੈਨ ਦੀ। ਮੈਂ ਬਿਸਮਿਲ੍ਲਾ ਕਰਾਂ, ਮੈਂ ਬਿਸਮਿਲ੍ਲਾ ਕਰਾਂ। ਲੱਥੀ ਨਹੀਂ ਸਰ ਕਟਾ ਕੇ ਵੀ ਮਸਤੀ ਹੁਸੈਨ ਦੀ। ਆਖਰੀ ਸ਼ੇਰ ਪੜ੍ਹਨਾ ਚਾਹਨਾ, ਮਜ਼ਲੂਮ ਦਾ ਵਾਕਿਆ ਰਾਂ, ਦੋ ਦਫ਼ਾ ਦਾ ਜ਼ਵਾਰਾਂ,
جولی چاہ کے دعا پہ کرے دا میرا اللہ عزاداراں دے گھراں نوں سلامت فرما میرا اللہ بابا شری شاہ نو اولاد نرینہ عطا فرما اور مومنہ دیاں وچ جنہاں دی گودا خالی دے مالک اولاد نال پر فرما میرے بھائی جان اس دنیا تے کوئی بندہ مکان بناوے کوٹھی بناوے بنگلہ بناوے یا کوئی حویلی بناوے وہ اپنے گیٹ تے ذاکر صاحب اپنا نام ضرور لکھ دائے کیوں لکھ دائے گیٹ تے اپنا نام اس واسطے لکھیا جاندا ہے کہ جیڑا کوئی پڑھے انہوں پک لگ جائے کہ اس مکان دا اصل مالک کون ہے اس بنگلے دا اصل مالک کون ہے اس حویلی دا اصل مالک کون ہے لو سو ہاتھ رسا تے سرے تے گنڈ نتیجہ دے کے کیڑی گل پیا دا جس دا مکان اس دا ہوندا بوئے تے نا جس دا مکان اس دا ہوندا اے بوئے تے نا اسلام دے بوئے اتے تختی حسین دے شالہ زندگی دراز ہوئے میں بسم اللہ کر رہا ہوں اسلام دے بوئے اتے تختی حسین دے عزت والے مومن ہوئے تختی سوکھی کوئی نہیں لگی اس تختی دی خاطر رول گئیاں علی دیا دیا او میں صدقے رول گئیاں عباس دیا مرشدہ دیا علی دیا دیا دا چلم قریب تو گزرائے جو میں علی دیا دیا نے بھراو دا چلم کیتا ہے موقع دی مناسب نال آخری ذاکر مصائب پڑے گا لیکن میں دسنا چاہنا علی دیاں دھیاں دا عجیب مقدر ہے دو بھرا بڑے پیارے آئے ایک دا تیراں تے جنازہ ویکھیا دوجے دے جنازے چو تیر چھکریاں رہ گئیاں حسین دے روڑا لیا ہوں 18 بھراواں دی بہن جڈر پونے 2 سال دے بعد بھرا دی نگری آئیے شام فتح کر کے آئیے بھرا دا چہلم کیویں کیتا ہے ایک وین کرنا چاہنا میں پیاداں کیویں چہلم ویر دا سین کیتا تے کیویں ذاکر حال سنائے او ایک سال پچھو بے وارس دی ہے نہ قبر تے وارس ہائے کر لئی ہائے تیرے واسطے چے او ایک سال پچھو بے وارس دی ہے نہ قبر تے وارس آئے جڑا وارس آئے علی دی دھی نے بھرا دی قبر تے ہاتھ رکھ کے بی بی آدھی اٹھی ڈیک تو سہی رکھ زخمی گردن قبر اتے رو آنکھیں آن دی مائے بھرا دی قبر چوم کے آ دیئے اٹھی دیکھتا سہی او جڑے شام چوم بچ گئے تیری کرن زیارت اب آدھان دیئے ایو کچھ بچ گئے نی ترونجا لے کے گئی ترے معمل بچ گئے 120 مزدوراں چوں 12 84 بچیاں چوں یتیم 9 علی دی دھی دا خرچہ ویکھو لہ پئیے اکبر دی جاگیر دے باہروں نہیں پڑھدا جابر نے کیویں روکیا جابر آکھیا عباس دا حکم ہے پیدل چل کے آؤ بی بی آدھی میں بسم اللہ کراں میرے بھراواں دی نگری وس پئیے ہن میں پیدل ٹر کے آسا او میرا غازی شالہ تیرے حکم چل دے ران مینو شام دے لوگاں نے پیدل ٹرن دی ہل کر چھوڑے میں ٹر دیا سا لے پیاں علی دیاں دھیاں جس وین واسطے محنت کر آیا شالہ دھیاں دے پردے سلامت ہوئے علی دیاں ترے دھیاں برجائیاں نو نال لے کے ٹر پئیے ویر دی قبر دے پاسے ٹردی آن دیئے رستے چاہ کہ میری آقا دادی کھڑ گئی ہے دیکھ کیا دیا میری بھینا میری بھرجائیاں رک جاؤ ساری پردے داراں رک گئی ہیں بی بی ہاتھ جوڑ کیا دیا میں تطہیر دی ورثہ دار علی دی ڈکھی دیا منت کریں دیا میرے بھی راو دی قبرتے جا کے کوئی نہ آکھے جو پتھر جھلیں دیا رہی ہیں کوئی نہ ڈسے آئے جو شرابیاں نال بولیں دیا رہی ہیں
ਕੋਈ ਨਾ ਦੱਸਿਆ ਜੋ ਬਾਜ਼ਾਰ ਡਿੱਠੇ। ਮੈਂ ਆਪ ਆਪਣੇ ਭਰਾ ਨੂੰ ਆਪਣੇ ਦੁੱਖ ਸੁਣਾ ਲੈ ਸਾਂ। ਇਹਦਾ ਧਲਮ ਮਮਲਾ ਟੁਰਦੀਆਂ ਟੁਰਦੀਆਂ ਅਲੀ ਦੀਆਂ ਜ਼ਖਮੀ ਦੀਆਂ ਹੁਸੈਨ ਭਰਾ ਉਹਦੀ ਕਬਰ 'ਤੇ ਆਈਆਂ। ਇਵੇਂ ਕਬਰ 'ਤੇ ਆ ਕੇ ਮੱਥਾ ਚਲਾਇਆ ਏ ਬੀਬੀ ਆਦੀ ਏ ਸ਼ਾਮ ਦੀ ਕੈਦਣ ਦਾ ਸਲਾਮ। ਉਹ ਵੀ ਵੇ ਵੀਰ ਕਬਰ ਹੱਲੀਏ ਆਵਾਜ਼ ਆਈਏ ਬਿਸਮਿਲਾ ਕਰਾਂ। ਨਾਨਾ ਮਮਨੂ ਨਹੀਂ ਬਾਬਾ ਅਲੀ ਰਾਜ਼ੀ ਮਾਂ ਬਤੂਲ ਰਾਜ਼ੀ। ਉਹ ਮੇਰੀ ਅੰਮਾ ਦੀ ਜਾਈ ਮੈਂ ਮੰਨ ਗਿਆ ਜਿਵੇਂ ਤੁਸਾਂ ਬਚਾਇਆ ਇੰਝ ਕੋਈ ਨਹੀਂ ਬਚਾ ਸਕਦਾ। ਬੀਬੀ ਆਦੀ ਹੈ ਮੁੱਦਤ ਦੇ ਬਾਅਦ ਪੇਕੀ ਨਗਰੀ ਵਿੱਚ ਆਈਆਂ। ਉਹ ਮੇਰਾ ਵੀਰ ਹੁਸੈਨ ਮੈਂ ਤੇਰੇ ਕੋਲੋਂ ਇੱਕ ਗੱਲ ਪੁੱਛਣਾ ਚਾਹੁੰਦੀ ਹਾਂ। ਕਬਰ ਹੱਲੀਏ ਸ਼ਹੀਦ ਆਜ਼ਮ ਦੀ ਆਵਾਜ਼ ਆਈਏ ਅੰਮਾ ਦੀ ਜਾਈ ਪੁੱਛੋ ਕਿਆ ਆਖਣਾ ਚਾਹੁੰਦੇ ਹੋ। ਅਲੀ ਦੀਦੀ ਹੱਕਲ ਮਾਰ ਕੇ ਆਦੀ ਹੈ ਮੁੱਦਤ ਦੇ ਬਾਅਦ ਆਈਆਂ। ਤੁਸਾਂ ਮੇਰੇ ਪੇਕੇ ਹੋ ਮੈਂ ਇਹ ਕੁਝ ਮੰਗਦੀ ਹਾਂ ਮੈਨੂੰ ਇਹ ਦੱਸਾ ਜਨੂੰ ਮੈਂ 18 ਸਾਲ ਪਲੇਂਦੀ ਰਹੀ ਹਾਂ ਉਹ ਮੇਰਾ ਅਕਬਰ ਕਿੱਥ ਸਮਾਏ। ਮੈਨੂੰ ਅਕਬਰ ਦੀ ਕਬਰ ਨਜ਼ਰ ਨਹੀਂ ਪਈ ਆਉਂਦੀ। ਸ਼ਬੀਰ ਦੀ ਆਵਾਜ਼ ਆਈ ਅੰਮਾ ਦੀ ਜਾਈ ਮੇਰੇ ਪਾਸੇ ਨਾਲ ਅਕਬਰ ਸੁੱਤਾ ਹੋਇਆ। ਵਾ ਤਲੀ ਦੀਦੀ ਬਿਰਾ ਦੀ ਕਬਰ 'ਤੇ ਹੱਥ ਰੱਖੇ ਬੀਬੀ ਆਦੀ ਅਕਬਰ ਕੋਲ ਸਮਾਏ। ਵਤ ਮੈਨੂੰ ਇਤਨਾ ਦੱਸਾ 6 ਮਹੀਨਿਆਂ ਦਾ ਅਸਗਰ ਕਿੱਥੇ ਸਮਾਏ। ਮਾਤਮੀ ਦਾ ਤਸੀਨੇ ਤੇ ਜ਼ਰੂਰ ਵੇਖਣਾ ਚਾਹਨਾ 6 ਮਹੀਨਿਆਂ ਦਾ ਮੁਜਾਹਿਦ ਕੇ ਸਮਾਏ ਆਈ। ਉਸਲੇ ਸ਼ਹੀਦ ਆਜ਼ਮ ਦੀ ਆਵਾਜ਼ ਆਈ ਅਸਗਰ ਵੀ ਮੇਰੇ ਖੋਲੇ। ਹੁਣ ਫਿਰ ਉਹਦੀ ਕਬਰ ਦੇ ਨਾਲ ਬਹਿ ਗਈ ਏ ਦੋਵੇਂ ਹੱਥ ਕਬਰ 'ਤੇ ਰੱਖੇ ਨ ਹੱਕਲ ਮਾਰ ਕੇ ਆਦੀ ਅਕਬਰ ਵੀ ਕੋਲ ਸਮਾਏ ਆਈ ਅਸਗਰ ਵੀ ਕੋਲ ਸਮਾਏ ਆਈ। ਮੈਂ ਭੈਣਾ ਮੁੱਦਤ ਦੇ ਬਾਅਦ ਆਈਆਂ ਰੁੱਲ ਰੁੱਲ ਕੇ ਆਈਆਂ। ਮੈਂ ਤੈਨੂੰ ਇਹ ਕੁਝ ਵੀ ਪੁੱਛਦੀ ਹਾਂ ਬੀਬੀ ਆਦੀ ਕੋਈ ਖਬਰ ਹੋਵੀ ਉਹ ਮੈਡੇ ਪੁੱਤਰ ਆਦੀ ਉਹ ਮੈਡਾ ਵੀਰ ਹੁਸੈਨ ਗਯੂਰੇ ਉਹ ਕਿਆ ਸ਼ਹਿਰ ਤੜੇ ਤੋਂ ਆਏ ਵੋ ਦਫਨ ਥੇ ਕਾ ਸ਼ਹਿਰ ਤੜੇ ਤੋਂ। ਬੀਬੀ ਆਦੀ ਹੈ ਮੈਨੂੰ ਪੁੱਤਰਾਂ ਦੀਆਂ ਕਬਰਾਂ ਨਹੀਂ ਪੀਆਂ ਲੱਭਦੀਆਂ ਆਪਣੇ ਪੁੱਤਰ ਦੇ ਕੋਲ ਸਮਾਏ ਨੀ। ਮੈਂ ਆਉਣੋ ਮੁਹੰਮਦ ਦੀਆਂ ਕਬਰਾਂ ਕਿੱਥ ਬਣਾਈਆਂ ਨੀ।